हाँ खुशी पुत्र, हूँ तो फोन चक ला, हूँ तो चक ला, साड़ी जमीन भी विकी सारी, साढ़े घर में भी जिंदा लग गया, अभी बर्बाद हो गए हूँ सा, दस वगे जमीन भी विकी, साढ़े लगे रह भी कुछ नहीं, चक ला मेरा पुत्र मेरी कौन, मेरा फोन सा चक ला, चक ला खुशी पुत्र, हूँ सा चक ला। भाई जी मैं पूरे पंजाब नूं बेनती करदा, मैं मेरी नूह राणी 20 लाख रुपया ला के बाहर भेजी थी, उस तो बाद इन्हें मेरे मुंडे का फोन नहीं चुकया, फोन बंदे कर लिया। फिर हनीमून से मैं इन्हों भेजा 80 हज़ार रुपया दे के भी हनीमून से दिता। फिर कहते मैं अभी भूआ मिलने जाना, 20 हज़ार रुपया मैं इन्हों भूआ मिलने वास्ते दिता, मेरा घर सारा बर्बाद हो गया। मेरी यही बेनती है सारे पंजाब में भी इन्होंने बच्चों के पैसे लाने की किसी की लोड़ नहीं है बाहर बाहर भेजने की, मैं सारा बर्बाद हो गया, मेरा घर भी बर्बाद हो गया, मेरा मुंडा भी चला गया, मेरा मुंडा कणक के गोले खा के मर गया जी। वो इन्हें मेरी नूह ने जमा फोन नहीं चुका जी, फोन इन्हें बंद कर लिया जाके बाहर, 20 लाख रुपया ला के मैं भेजा जी, मैं जमा पटा गया जी, मैं बर्बाद हो गया जी, सारा पैसा ब्याह से भी मैं लाया जी, सारा खर्चा मैं करा जी, इन्होंने घर वाले ने भी मेरी कोई नहीं सुनी जी, इन्होंने सारे परिवार ने, इन्होंने ये सस ने भी जी, ना इसकी दादी ने जी, ना ये सहरे ने जी। मेरी पुलिस नू प्रशासन को यही बेनती है भी कुड़ी नू उन्हू उरे वापस बुलाया जाए, वापस बुला के उन्हू जेल होनी चाहिए जी, मेरा पुत मरवाता जी उन्हें उन्हू उरे लिया के जेल होनी चाहिए जी, बस मेरी यही पुलिस नू बेनती है जी। मखत्यार सिंह जी मेरा नाम जी। की मसला है तुहाडे बेटे ने खुदकुशी की है, पूरी गलबात दसोंगे की गलबात है? मैं मेरे बेटे का जी उस 21 च ब्याह करा जी, ठीक है जी, पैसे ला के भेजा 20 लाख रुपया जी। अच्छा नूर रानी नूं बाहर भेजा? नूर रानी नूं बाहर भेजा जी मैं जी। इंग्लैंड जाके जी उन्हें फोन बंद कर लिया, ठीक है, फोन बंद करा जी, मैं मुंडा बसेरा फोन करता रहा जी, उन्हें दो महीने तो जी फोन वह जमा नहीं चुकया जी, महीने तो जी फिर वह मुंडा बहुत उस हूँ रहन लग गया भी डैडी जी मेरा फोन नहीं चक रही है, मैं क्या पुत्र चक लूगी तू टेंशन ना ले चक लूगी, फिर मैं उस तो बाद जी मैं हूँ पानीगढ़ गया वो परिवार ने सहरे परिवार ने जी, उसकी दादी ने कहा मैं बीबी भी मेरी नूह नाल खुशी नाल गल करा दे तू, उन्हें गल नहीं कराई जी, वो कहती मेरे तो फोन च ना नैट है ना पैसे ने भी मेरे, मैं नहीं गल मैं नहीं करा सकती। ਕੀ ਗੱਲਬਾਤ ਕੀ ਹੋਈ ਸੀ ਬਾਪੂ ਜੀ, ਕੋਈ ਲੜਾਈ ਝਗੜਾ ਹੋਇਆ ਸੀ ਜਾਂ ਕਿਵੇਂ, ਕੀ ਗੱਲਬਾਤ, ਜਦ ਬਾਹਰ ਜਾ ਕੇ ਉਸਦਾ ਮਨ ਬਦਲ ਗਿਆ, ਕੀ ਸਮਝਦੇ ਤੁਸੀਂ? ਲੜਾਈ ਝਗੜਾ ਕੋਈ ਨਹੀਂ, ਬਾਹਰ ਜਾ ਕੇ ਜੀ ਉਹਦਾ ਜਮੀ ਮਨ ਹੀ ਬਦਲ ਗਿਆ ਜੀ, ਉਹਨੇ ਸਾਡੇ ਨਾਲ ਗੱਲ ਹੀ ਨਹੀਂ ਕਰੀ ਸੀ, ਅਸੀਂ ਬਹੁਤ ਫੋਨ ਕਰਦੇ ਰਹੇ ਜੀ, ਉਹਨੇ ਪੂਰਾ ਫੋਨ ਨਹੀਂ ਚੱਕਿਆ ਜੀ, ਸਾਡਾ ਫੋਨ ਬਲੈਕ ਲਿਸਟ 'ਚ ਪਾਤਾ ਜੀ ਸਾਡਾ ਨਾਮ ਮੋਬਾਇਲ ਜੀ। ਹੁਣ ਤੱਕ ਤੁਸੀਂ ਕਿੰਨਾ ਖਰਚ ਕਰ ਚੁੱਕੇ ਹੋ ਤੁਸੀਂ? ਤਾਂ ਮੈਂ ਖਰਚ ਦਾ ਜੀ ਸਾਡਾ 20 ਲੱਖ ਰੁਪਇਆ ਤਾਂ ਉਹਨੂੰ ਇੰਗਲੈਂਡ ਭੇਜਣ ਦਾ ਲੱਗ ਗਿਆ ਜੀ, ਸਾਡਾ ਸਾਰਾ ਪੈਸੇ ਲਾ ਕੇ ਜੀ ਭੇਜਿਆ 80 ਹਜ਼ਾਰ ਰੁਪਇਆ ਜੀ, ਮੈਂ ਉਹਨੂੰ ਹਨੀਮੂਨ 'ਤੇ ਕਹਿੰਦੇ ਅਸੀਂ ਬਾਹਰ ਘੁੰਮ ਕੇ ਆਉਣਾ, ਉੱਥੇ ਦਿੱਤਾ ਜੀ ਮੈਨੇ 20 ਹਜ਼ਾਰ ਰੁਪਇਆ ਜੀ, ਫਿਰ ਉਹਨਾਂ ਨੇ ਜਦੋਂ ਮੈਨੂੰ ਕਿਹਾ ਵੀ ਅਸੀਂ ਭੂਆ ਨੂੰ ਮਿਲ ਕੇ ਆਉਣਾ, 20 ਹਜ਼ਾਰ ਰੁਪਇਆ ਜੀ ਮੈਂ ਭੂਆ ਨੂੰ ਉੱਥੇ ਚੰਡੀਗੜ੍ਹ ਮੋਹਾਲੀ ਮਿਲਣ ਵਾਸਤੇ ਉੱਥੇ ਦਿੱਤਾ ਜੀ, ਸਾਨੂੰ ਤਾਂ ਜੀ ਜਮ੍ਹਾਂ ਬਰਬਾਦ ਕਰ ਗਏ ਜੀ। ਉਹ ਇਕਲੌਤਾ ਪੁੱਤ ਸੀ ਤੁਹਾਡਾ? ਇਕੱਲਾ ਪੁੱਤ ਸੀ ਜੀ ਮੇਰਾ, ਸਾਡਾ ਤਾਂ ਜਿੰਦਾ ਲੱਗ ਗਿਆ ਘਰ ਨੂੰ ਜੀ। ਠੀਕ ਹੈ, ਇਸ ਸੰਬੰਧੀ ਤੁਸੀਂ ਕਾਰਵਾਈ ਕਰਵਾਈ ਹੈ ਉਹਨਾਂ ਦੇ ਖਿਲਾਫ ਪੁਲਿਸ 'ਚ? ਪੁਲਿਸ ਜ ਹਾਂ ਜੀ ਅਸੀਂ ਕਰਾਈਆ ਜੀ, ਅਸੀਂ ਪਰਚਾ ਕਰਾਇਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਠੀਕ ਹੈ, ਸੋ ਹੁਣ ਤੱਕ ਤੁਹਾਨੂੰ ਇਨਸਾਫ ਮਿਲਿਆ ਜਾਂ ਇਨਸਾਫ ਦੀ ਗੁਹਾਰ ਲਗਾ ਰਹੇ ਹੋ ਤੁਸੀਂ ਸਾਡੇ ਮੀਡੀਆ ਦੇ ਮਾਧਿਅਮ ਰਾਹੀਂ? ਅਸੀਂ ਹੁਣ ਕਰ ਰਹੇ ਹਾਂ ਜੀ ਮੀਡੀਆ ਵਾਲੇ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੁੰਦੇ ਜੀ, ਮੇਰੀ ਤਾਂ ਰੱਬ ਭਗੀ ਕਰਦਾ ਬਸ। ਉਹਨਾਂ ਦਾ ਪਰਿਵਾਰਕ ਮੈਂਬਰ ਮਿਲਿਆ ਤੁਹਾਨੂੰ ਕੋਈ ਇੱਥੇ ਆਏ ਹੋ? ਕੋਈ ਨਾ ਜੀ, ਉਹਨਾਂ ਦਾ ਪਰਿਵਾਰ ਮੈਂਬਰ ਮੇਰਾ ਮੁੰਡਾ ਬਿਮਾਰ ਐਡਮਿਟ ਰਿਹਾ ਜੀ ਪਟਿਆਲੇ ਹੜ੍ਹ 'ਚ ਪਾਲੀਗੜ੍ਹ ਦੀਪ ਵਿੱਚ ਜੀ, ਉਹਨਾਂ ਦਾ ਇੱਕ ਵੀ ਬੰਦਾ ਨਹੀਂ ਆਇਆ ਜੀ, ਨਾ ਪਟਿਆਲੇ ਆਇਆ ਜੀ, ਨਾ ਉਰੇ ਆਇਆ ਜੀ, ਨਾ ਸੰਸਕਾਰ 'ਤੇ ਆਇਆ ਜੀ, ਇੱਕ ਵੀ ਬੰਦਾ ਉਹਨਾਂ ਦਾ ਪਹੁੰਚਿਆ ਨਹੀਂ ਸਾਡੇ ਲਵੇ ਜੀ। ਬਾਪੂ ਜੀ ਕਿਵੇਂ ਦੇਖਦੇ ਹੋ ਚੰਗੇ ਭਵਿੱਖ ਲਈ ਲੋਕ ਨੇ ਜਿਹੜੇ ਤਾਂ ਕੁੜੀਆਂ ਦੇ ਪੈਸੇ ਲਾ ਕੇ ਬਾਹਰ ਭੇਜਦੇ ਨੇ, ਪਰ ਜੇ ਇੱਦਾਂ ਦੇ ਹਾਲਾਤ ਹੋਣਗੇ ਤਾਂ ਕਿਵੇਂ ਜਿਹੜਾ ਪਰਿਵਾਰ ਚੱਲੂਗਾ? ਤੁਸੀਂ ਵੀ ਆਪਦੇ ਬੇਟੇ ਦੇ ਚੰਗੇ ਭਵਿੱਖ ਲਈ ਪੈਸੇ ਲਾਏ, ਪਰ ਬਾਹਰ ਜਾ ਕੇ ਜਿਹੜੀ ਕੁੜੀ ਹੈ ਉਸਦਾ ਮਨ ਬਦਲ ਗਿਆ। ਹਾਂਜੀ, ਪੰਜਾਬ ਦੀ ਜ਼ਿਆਦਾਤਰ ਜਿਹੜੀ ਜਿਹੜੇ ਲੋਕ ਨੇ ਇੱਦਾਂ ਹੀ ਕਰਦੇ ਨੇ।
ਤੁਸੀਂ ਕੀ ਕਹਿਣਾ ਚਾਹੋਗੇ ਸੀ? ਭਰੋਸੇ ਖਤਮ ਹੋ ਗਏ ਹੁਣ ਪੂਰੇ? ਹਾਂ, ਭਰੋਸਾ ਜਮਾ ਹੀ ਖਤਮ ਹੋ ਗਿਆ ਜੀ ਹੁਣ, ਭਰੋਸਾ ਸਾਡਾ ਵੀ ਖਤਮ ਹੈ, ਭਰੋਸਾ ਜਮਾ। ਤੇ ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਜਿਹੜੇ ਯਾਤਰ ਲੋਕ ਨੇ ਉਹ ਆਪਣੇ ਬੱਚਿਆਂ ਦਾ ਭਵਿੱਖ ਲਈ ਬਾਹਰ ਭੇਜਦੇ ਨੇ, ਲੜਕੀਆਂ ਨੂੰ ਵੀ ਬਾਹਰ ਭੇਜਦੇ ਨੇ ਜਿਵੇਂ ਵਿਆਹ ਤੋਂ ਬਾਅਦ? ਮੈਂ ਤਾਂ ਇਹੀ ਕਹਿਣਾ ਪੰਜਾਬ ਵਾਲੇ ਭਾਈਆਂ ਨੂੰ ਵੀ, 5 ਪੈਸੇ ਨਾ ਲਾਓ ਜੀ, ਜਾ ਕੇ ਬਾਹਰ ਫਸ ਜੀ। ਮੇਰਾ 20 ਲੱਖ ਰੁਪਇਆ ਲੱਗਾ ਜੀ, ਮੈਂ ਬਰਬਾਦ ਹੋ ਗਿਆ ਜੀ। ਜਮਾਂ ਪੈਸਾ ਨਾ ਲਾਓ ਇਹਨਾਂ ਦੇ ਬਾਹਰ ਜਾਣ ਵਾਸਤੇ, ਕਿਉਂਕਿ ਮੁੱਕਰ ਜਾਂਦੀ ਨੇ ਬਾਹਰ ਜਾ ਕੇ ਮੁੱਕਰ ਜਾਂਦੇ ਨੇ ਜਮਾਂ। ਇਹ ਫੋਨ ਨਹੀਂ ਚੱਕਦੀਆਂ, ਫੋਨ ਬੰਦ ਕਰ ਲੈਂਦੀਆਂ ਨੇ, ਜਮਾਂ ਬਰਬਾਦ ਕਰਤਾ ਜੀ ਬਸ ਇਹਨਾਂ ਲਈ। ਇੱਕ 5-5 ਨਾ ਲਾਓ ਜੀ ਇਹਨਾਂ ਦੇ ਬਾਹਰ ਜਾਣ ਵਾਸਤੇ। ਮੈਂ ਤਾਂ ਇਹੀ ਬੇਨਤੀ ਕਰਦਾ ਮੈਂ ਪੰਜਾਬ ਵਾਲੇ ਮੇਰੇ ਵੀਰਾਂ ਨੂੰ, ਭਾਈਆਂ ਨੂੰ। ਮਾਤਾ ਜੀ, ਕੀ ਨਾਮ ਹੈ ਤੁਹਾਡਾ? ਜਸਵਿੰਦਰ ਜੀ। ਮਾਤਾ, ਇਹਨੇ ਚਾਵਾਂ ਨਾਲ ਨੂੰ ਵਿਦੇਸ਼ ਭੇਜੀ ਤੇ ਵਿਦੇਸ਼ ਜਾ ਕੇ ਮਨ ਬਦਲ ਗਿਆ, ਪੁੱਤ ਨੇ ਖੁਦਕੁਸ਼ੀ ਕਰ ਲਈ। ਹਾਂਜੀ, ਅਸੀਂ 2 ਕਿੱਲੇ ਵੇਚੇ ਕਿ ਜ਼ਮੀਨ ਤੇ ਜੀ, ਅਸੀਂ ਵੇਚ ਕੇ ਉਹਨੂੰ ਬਾਹਰ ਭੇਜਿਆ। ਉਹਨੇ ਕਿਹਾ ਜਾ ਕੇ ਫੋਨ ਨਹੀਂ ਚੱਕਿਆ ਜੀ, ਮੇਰੇ ਬੇਟੇ ਨੇ ਆ ਕੁਛ ਕਰ ਲਿਆ। ਤੇ ਹਾਂ, ਅਸੀਂ ਪੈਸਾ ਲਾ ਕੇ ਬਹੁਤ ਭੇਜਿਆ, ਬਚ ਕੋਈ ਪੈਸਾ ਨਾ ਲਾਓ ਬੇਟੇ ਤੇ ਲੜਕੀਆਂ ਤੇ। ਤੇ ਬਾਕੀ 2 ਕਿੱਲੇ ਵੇਚ ਗਏ, ਸਾਡਾ ਘਰ ਉੱਜੜ ਗਿਆ, ਮੇਰੇ ਪੁੱਤ ਵੱਗ ਗਿਆ, ਬੇਟਾ ਉਹਦੇ ਪਿੱਛੇ ਮਰ ਗਿਆ, ਮੇਰਾ ਬੇਟਾ ਦਵਾਈ ਪੀ ਕੇ ਤੇ ਹਾਂ ਘਰ ਸੁਣਨਾ ਹੋ ਗਿਆ, ਮੇਰਾ ਸਾਡਾ ਘਰ ਸੁਣਨਾ ਹੋ ਗਿਆ, ਘਰ ਪੱਟਿਆ ਗਿਆ, ਬੇਟਾ ਸਾਡਾ ਵੱਗ ਗਿਆ, ਸਾਡੇ ਕੁਛ ਵੀ ਨਹੀਂ ਰਿਹਾ, ਬੇਟਾ ਵੱਗ ਗਿਆ ਮੇਰਾ, ਮੇਰਾ ਜੀ ਨਹੀਂ ਲੱਗਦਾ ਬੇਟੇ ਬਿਨਾ, ਮੈਂ ਬਹੁਤ ਜੜ ਗਈ ਜੀ, ਘਰ ਨਾ ਕਿਸੇ ਨੂੰ ਨੂਨ ਸੀ ਤੇ ਪੈਸੇ ਨਾ ਲਾਓ ਜੀ, ਜਮਾਂ ਨਾ ਲਾਓ ਸਰਕਾਰ ਪੈਸੇ ਕੋਈ ਵੀ ਨਾ ਲਾਓ ਜੀ, ਮੈਂ ਘਰ ਉੱਜੜ ਗਿਆ, ਮੈਂ ਬਹੁਤ ਲਾਡਣ ਰੱਖਦੀ ਤੀ ਮੇਰੀ ਲੂ ਨੂੰ, ਮੇਰਾ ਫਰਕ ਸਮਝ ਹੀ ਨਹੀਂ ਕੁਛ ਲਾਡਣ, ਮੇਰੇ ਪੁੱਤ ਨੂੰ ਫੋਨ ਨਹੀਂ ਚੱਕਿਆ, ਮੇਰੇ ਪੁੱਤ ਟੈਸ਼ਨ 'ਚ ਮਰ ਗਿਆ ਜੀ। ਉਹਦੇ 'ਚ ਨਾ ਸਾਡੇ ਕੋਲ ਜਿਹੜਾ ਮ੍ਰਿਤਕ ਲੜਕਾ ਨਾਜਰ ਸਿੰਘ ਹੈ, ਉਹਦੇ ਪਿਤਾ ਮੁਖਤਿਆਰ ਸਿੰਘ ਨੇ ਸਾਡੇ ਕੋਲ ਬਿਆਨ ਤਹਿਰੀਰ ਕਰਾਇਆ ਸੀਗਾ ਵੀ ਮੇਰੇ ਲੜਕੇ ਦੀ ਜਿਹੜੀ ਸ਼ਾਦੀ ਹੈ ਸਾਲ 2021 ਦੇ ਵਿੱਚ ਖੁਸ਼ੀ ਨਾਂ ਦੀ ਲੜਕੀ ਭਵਾਨੀਗੜ੍ਹ ਦੀ ਸੀ, ਉਹਦੇ ਨਾਲ ਹੋਈ ਸੀ, ਜੋ ਅਸੀਂ ਇੰਗਲੈਂਡ ਭੇਜ ਦਿੱਤੀ ਸੀ। ਉਦੋਂ ਬਾਅਦ ਉਹਨੇ ਲੜਕੇ ਨਾਲ ਜਿਹੜਾ ਹੈਗਾ ਗੱਲਬਾਤ ਕਰਨੀ ਛੱਡਤੀ, ਅਤੇ ਉਹਦੇ ਜਿਹੜੇ ਪਰਿਵਾਰਕ ਮੈਂਬਰ ਸੀਗੇ ਲੜਕੀ ਦੇ, ਸਹੁਰਾ ਪਰਿਵਾਰ ਵੀ ਤੰਗ ਪਰੇਸ਼ਾਨ ਕਰਦਾ ਸੀ, ਜਿਹਦੇ ਬਿਆਨਾਂ ਦੇ ਆਧਾਰ 'ਤੇ ਅਸੀਂ ਜੇਰ ਧਾਰਾ 108 BNS ਤਹਿਤ ਮੁਕੱਦਮਾ ਦਰਜ ਕਰਤਾ ਸੀ ਦੋਸ਼ੀਆਂ ਦੇ ਖਿਲਾਫ਼, ਅਤੇ ਤਫਤੀਸ਼ ਜਾਰੀ ਹੈ। ਸਰ, ਇਸ ਸੰਬੰਧ 'ਚ ਕੋਈ ਗ੍ਰਿਫਤਾਰੀ ਨਹੀਂ? ਅਜੇ ਕੋਈ ਗ੍ਰਿਫਤਾਰੀ ਨਹੀਂ।